ਪੇਠਾ ਅੱਗੇ ਨਹੀਂ ਟੰਗਣਾ ਮੈਂ ਸੋ ਘੱਟ ਚੱਲੀ ਹੈ ਪੇਠਾ ਟੰਗਣਾ ਪੈਂਦਾ ਅੱਗੇ ਹੈਲੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਵੇਂ ਹੋ ਸਾਰੇ ਠੀਕ ਠਾਕ ਹੋਵੋਗੇ ਚਲੋ ਮੈਂ ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਣ ਚਲੋ ਹਾਂਜੀ ਲਓ ਜੀ ਕਿਰਨ ਨਾਲ ਕਰੋ ਗੱਲਬਾਤ ਇਹਨੇ ਪੱਖੀ ਵੇਖੋ ਲਈ ਇਹਨੂੰ ਗਰਮੀ ਬੜੀ ਲੱਗਣ ਡਈ ਅੱਜ ਅਸੀਂ ਪੱਖੀ ਨਾਲ ਹੀ ਲੈ ਕੇ ਜਾਣੀ ਜਿੱਥੇ ਲੋਕ ਸਾਡਾ ਚੱਲਣਾ ਸੀ ਅਸੀਂ ਪੱਖੀ ਘੁਮਾਈ ਜਾਣੀ ਉੱਥੇ ਬਸ ਨਾਲ ਨਾਲ ਹੀ ਹਾਂਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਉਸ ਜਗ੍ਹਾ 'ਤੇ ਚੱਲੇ ਹਾਂ ਜਿੱਥੇ ਸਾਡੀ ਫਸਟ ਟਾਈਮ ਮੁਲਾਕਾਤ ਹੋਈ ਸੀ ਅਤੇ ਉਹ ਜਗ੍ਹਾ ਦਾ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਏਗਾ ਅਤੇ ਚਲੋ ਤੁਹਾਨੂੰ ਉਸ ਜਗ੍ਹਾ 'ਤੇ ਜਾ ਕੇ ਅਸੀਂ ਮਿਲਾਉਂਦੇ ਹਾਂ ਉਸ ਜਗ੍ਹਾ ਅੱਜ ਗਰਮੀ ਬਹੁਤ ਜ਼ਿਆਦਾ ਹੈ ਚਲੋ ਵੇਖੋ ਪੱਖੀ ਦਾ ਕੰਮ ਜ਼ੋਰੋ ਜ਼ੋਰ ਚੱਲਣ ਡਿਆ ਚਲੋ ਗਰਮੀ ਵੀ ਬਹੁਤ ਹੀ ਆ ਲਾਈਟ ਬੰਦ ਆ ਫਿਰ ਇੱਥੇ ਤਿੰਨ ਚਾਰ ਦਿਨ ਲਾਈਟ ਬੰਦ ਰਹਿਣੀ ਹੈ ਚਲੋ ਇਹ ਵੀ ਤੁਹਾਡੇ ਨਾਲ ਗੱਲਬਾਤ ਕਰ ਹੀ ਦਿੰਦੇ ਲਾਈਟ ਬਾਰੇ ਵੀ ਅਤੇ ਤਾਂ ਪੱਖੀ ਚੱਲਦੇ ਪਏ ਤੁਸੀਂ ਵੀ ਅਸੀਂ ਕਹਿਣਾ ਕਿ ਦੀਦੀ ਤੁਸੀਂ ਪੱਖੀ ਕੋਈ ਚੱਲਦੇ ਪਏ ਅਤੇ ਇਸ ਕਰਕੇ ਹੀ ਆ ਗਰਮੀ ਬਹੁਤ ਆ ਲਾਈਟ ਬੰਦ ਆ ਇਨਵੇਟਰ ਵੀ ਬੰਦ ਆ ਚਲੋ ਕੋਈ ਗੱਲ ਨਹੀਂ ਓਕੇ ਜੀ ਮਿਲਦੇ ਹਾਂ ਜੀ ਤੁਹਾਨੂੰ ਆਹ ਦੇਖੋ ਜੀ ਅਸੀਂ ਅੱਜ ਚੱਲੇ ਹਾਂ ਬਾਈਕ 'ਤੇ ਗੱਡੀ ਸਾਡੀ ਤਾਂ ਖਰਾਬ ਹੋਈ ਹੈ ਥੋੜ੍ਹੀ ਬਹੁਤ ਜੀ ਜੀ ਅਸੀਂ ਤਾਂ ਘਰੋਂ ਨਿਕਲ ਆਏ ਹਾਂ ਵੇਖੋ ਸਾਡੇ ਪਿੰਡਾਂ ਵੱਲ ਦੇ ਲੋਕਾਂ ਨੇ ਝੋਨਾ ਝਾਨਾ ਲਾ ਹੀ ਲਿਆ ਚਲੋ ਤਕਰੀਬਨ ਸਾਰੇ ਵੈਸੇ ਲੱਗ ਹੀ ਗਿਆ ਝੋਨਾ ਝਾਨਾ ਦੇ ਵੈਸੇ ਵੇਖੋ ਬਾਕੀ ਹੋਰ ਸੁਣਾਓ ਫਿਰ ਠੀਕ ਠਾਕ ਸਾਰੇ ਲਓ ਜੀ ਅਸੀਂ ਤਾਂ ਵੈਸੇ ਉਸ ਜਗ੍ਹਾ 'ਤੇ ਪਹੁੰਚਣ ਹੀ ਵਾਲੇ ਹਾਂ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਸੀਂ ਇਸ ਜਗ੍ਹਾ ਨੂੰ ਪਛਾਣਦੇ ਕਿ ਨਹੀਂ ਪਛਾਣਦੇ ਹੋ ਇੱਥੇ ਹੱਥ ਧੋਂਦੇ ਪਏ ਨੇ ਆਹ ਟੂਟੀਆਂ ਲੱਗੀਆਂ ਨਵਾਂ ਬਣ ਡਿਆ ਆ ਆਹ ਗੁਰਦੁਆਰਾ ਸਾਹਿਬ ਸਾਰਾ ਹੀ ਬਣਿਆ ਹੋਇਆ ਹੁਣ ਅਸੀਂ ਅੰਦਰ ਚੱਲੇ ਹਾਂ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਇਹ ਗੁਰਦੁਆਰਾ ਸਾਹਿਬ ਕਿਹੜਾ ਹੈ ਤੁਹਾਨੂੰ ਪਰਿਕਰਮਾ ਦੇ ਵਿੱਚ ਪਤਾ ਲੱਗ ਗਿਆ ਹੋਣਾ ਵੈਸੇ ਕਿ ਕਿਹੜਾ ਗੁਰਦੁਆਰਾ ਸਾਹਿਬ ਹੈ ਇਹ ਹੈਗਾ ਫਲਾਈ ਸਾਹਿਬ ਗੁਰਦੁਆਰਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਹ ਦੇਖੋ ਜੀ ਉਹ ਜਗ੍ਹਾ ਜਿੱਥੇ ਤੁਹਾਨੂੰ ਮਿਲਾਉਣਾ ਸੀਗਾ ਇੱਥੇ ਟਾਟ ਵਿਛਿਆ ਹੋਇਆ ਨਾ ਇੱਥੇ ਸਾਡਾ ਠਾਕਾ ਲੱਗਾ ਸੀਗਾ ਫਸਟ ਟਾਈਮ ਜਦੋਂ ਮੁਲਾਕਾਤ ਹੋਈ ਸਾਡੀ ਕਿਆ ਫਲਾਈ ਸਾਹਿਬ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਅੰਦਰ
ਆਜ ਨਿਸ਼ਾਨ ਸਾਹਿਬ ਆ ਜਾਂਦੇ ਪਏ ਨੇ ਸਾਹਿਬ ਜੀ ਮੱਥਾ ਟੇਕਣ। ਚਲੋ ਬਾਕੀ ਮਿਲਦੇ ਆ ਤੁਹਾਨੂੰ ਘਰ ਜਾ ਕੇ ਫਿਰ। ਅਸੀਂ ਜੀ ਪੇਠਾ ਖਰੀਦਣ ਲੱਗੇ ਹਾਂ, ਚਲੋ ਘਰ ਲੈ ਚੱਲਦੇ ਹਾਂ। ਜਾਂਦੇ ਜਾਂਦੇ ਆ ਭਾਅ ਪਾਉਣ ਡਿਆ ਆ ਪੇਠਾ ਲਫਾਫੇ 'ਚ। ਪੇਠਾ ਖਰੀਦਣ ਦੇ ਮੈਂ ਹੀ ਕਿਹਾ ਸੀ ਕਿ ਚਲੋ ਘਰ ਲੈ ਚੱਲਦੇ ਹਾਂ। ਅਤੇ ਜੀ ਸਾਹਿਬ ਜੀ ਮੋਟਰਸਾਈਕਲ 'ਤੇ ਬਹਿ ਗਏ ਨੇ ਅਤੇ ਹੁਣ ਅਸੀਂ ਚੱਲੇ ਹਾਂ ਘਰ ਵਾਪਸ। ਦੇਖੋ ਪੇਠਾ ਅੱਗੇ ਨਹੀਂ ਟੰਗਣਾ, ਮੈਂ ਸੌ ਘੱਟ ਚੱਲੀ ਹੈ, ਪੇਠਾ ਟੰਗਣਾ ਪੈਂਦਾ ਅੱਗੇ। ਆ ਗੇਟ